التمسد وابر وجود خدا بسم الله الرحمن الرحيم اللهم كن وليك الحجت ابن الحسن صلواتك عليه وعلى آبائه في هذه الساعة وفي كل ساعة وليا وحافظا وقائدا وناصرا ودليلا وعينا حتى تسكنه وارزق طوعا وتمتعه فيها طويلا يا مدبر الامور يا باعث من في القبور يا مجري البهور يا ملين الحديد لداود عليه السلام يا كاشف الكرب عن وجه الحسين اكشف كربي وكرب المؤمنين بحق اخيك الحسين عليه السلام اللهم صل على محمد وعلى محمد واجل فرج آل محمد زبانا موتر کرو صلوات نعرہ تکبیر نعرہ رسالت نعرہ حیدری حسینیت یزیدیت پاک سین سیدات دشمنت لعنت بلند صلوات سر حضرات جو مولا کائنات تسن سارے دا ٹرایا منظور قبول فرمائے سخی السخیا دربار ہے تہاڈیاں حاجتاں مولا پوریاں فرمائے مجمع تھوڑا ہوئے زیادہ ہوئے موسم جیسا بھی ہوئے کسی قیمت تے ذکر حسین نہیں چھوڑ سکتے میں ایک اپیل کرے سا کہیں نے تھوڑا جا اٹھی اٹھی کہیں نہیں نے بیٹھیاں بیٹھیاں ایک قدم تھوڑا جا اگاں جاؤ اور جڑے بہر سردی چ بیٹھے مہربانی کر کے مجلس چ آ جاویں ایک تو اتنے تو سردی نہ لگ سی دعا با جماعت نماز دا مزہ ہو رہے کلیاں جم نماز دا لطف ہو رہے چلا جی کے رہو باقی ہوں میں یہ توقع رکھا ہوں مجلے سے اختتامی مراحل تو میں تمہیں آخا بھائی تسا میرے نال بولو نہیں تو اس موسم بہ وجنا ہی کافی تسا بالکل چپ کر کے سنو سکون نال سنو جس لیے دل آ کے تھوڑا بولیا ویسے سادے کے آلے محمد فرمان سن لو تو اس دے بعد وہ تھوڑی مرضی تسا بولیا ہے تو بھاوے نہ بولیا ہے میرا چھواں بادشاہ فرمائے میرے دادے علی دے فضائل بولن تو دور دی گل ہے اگر تھوڑی جی مسکان دے چہرے تے آ ونجے چھواں بادشاہ فرمائے 6 سال دی تہجد نماز نہ ہو سکے بہ وجنا ہی کافی اتنا بولنا ہی کافی چہرے تے تھوڑی جی مسکان آ ونجے ہی کافی سرکار محمد مصطفیٰ تو کہیں پوچھا جی علی دا مقام افضل ہے کہ فرشتیاں دا زیر لب مسکرائے فرمائے سوال عجیب کیتے اس اگے مولا سوال تے سوال ہوندا ہے بھاوے عجیب ہوئے تے بھاوے جیسا تساں مہربانی کرو اس دے جواب دیو سرکار فرمائے ایک بری وقت پوچھ اس اگے مولا فرشتیاں دا مقام افضل ہے کہ جناب علی دا مولا فرمائے جڑے بندے دل نال میرے بھرا علی دا ذکر سنتے ہیں او ملائکہ تو افضل ہیں علی تا ود علی لگتا پیا جو تھوڑے بندے بیٹھے انج لگتا ہے جو لکھاں دا مجمع سرکار محمد مصطفیٰ کول بندے آندے ہیں کہ مولا ساڈے واسطے دعا کرو کوئی بیمار ہے تو دعا منگاویں کوئی مقروض ہے تو دعا واسطے
ਹੁਣ ਨਿਆਜ਼ ਹੁਸੈਨ ਬਸ ਆਖਰੀ ਗੱਲ ਤੇ ਕਸੀਦਾ ਸ਼ੁਰੂ। ਸਰਕਾਰ ਨੇ ਸਾਹਮਣੇ ਬਹਾ ਲੈਂਦੇ ਆ ਤੇ ਵੱਤ ਉਸ ਦੇ ਵਾਸਤੇ ਹੱਥ ਦੁਆ ਦੇ ਚਾਹੁੰਦੇ ਆ। ਨਿਆਜ਼ ਹੁਸੈਨ ਹੁਣ ਰਸੂਲ ਪਾਕ ਦੀ ਦੁਆ ਤੇ ਜ਼ਰਾ ਗੌਰ। ਕਾਇਨਾਤ ਦਾ ਨਬੀ ਹੱਥ ਵਧਾ ਕੇ ਫਰਮਾਉਂਦੇ ਹਨ, ਅੱਲਾਹੁਮਾ ਅਰਹਮ ਅਲਾ ਫੁਲਾਂ ਇਬਨ ਫੁਲਾਂ ਬੇਹੱਕ ਅਲੀ ਇਬਨ ਅਬੀ ਤਾਲਿਬ। ਅਮੀਰ ਉਲ ਉਲਮਾ ਕਿਬਲਾ ਅਮੀਰ ਮੁਹੰਮਦ ਤੌਸਵੀ ਸਾਹਿਬ ਆਲ ਅੱਲਾ ਮਕਾਮ ਅਹੂ ਮਰਹੂਮ ਵਾਸਤੇ ਦੁਆ ਮੌਲਾ ਉਹਨਾਂ ਦੇ ਦਰਜਾਤ ਬੁਲੰਦ ਫਰਮਾਏ ਔਰ ਇਹਨਾਂ ਲੋਕਾਂ ਦੇ ਦਰਜਾਤ ਬੁਲੰਦ ਹਨ ਜਿਹਨਾਂ ਦੌਲਤ ਨੂੰ ਅਹਿਮੀਅਤ ਨਹੀਂ ਦਿੱਤੀ, ਮਜ਼ਹਬ ਨੂੰ ਅਹਿਮੀਅਤ ਦਿੱਤੀ ਔਰ ਉਹਨਾਂ ਦੀਆਂ ਕਾਵਿਸ਼ਾਂ ਉਹਨਾਂ ਦੀਆਂ ਮਿਹਨਤਾਂ। ਅਸਾਂ ਦੇਰੇ ਗਾਜ਼ੀ ਖਾਨ ਹੁਣ ਵੀ ਅੱਜ ਹੀ ਅਸਾਂ ਦੇਰੇ ਗਾਜ਼ੀ ਖਾਨ ਜਾਮਪੁਰ ਪੜ੍ਹ ਕੇ ਆਏ ਤਾਂ ਉੱਥੇ ਵੀ ਅੱਜ ਵੀ ਤਜ਼ਕਰਾ ਆਉਂਦਾ ਪਿਆ ਕਿ ਛੋਟੀ ਜ਼ਰੀਨ ਨੂੰ ਫਤਿਹ ਕਰਨ ਵਾਲਾ ਅਮੀਰ ਉਲ ਉਲਮਾ ਕਿਬਲਾ ਅਮੀਰ ਮੁਹੰਮਦ ਤੌਸੀ ਸਾਹਿਬ ਜੈ ਲਗਾਰੀਆਂ ਦੇ ਘਰ ਦੇ ਸਾਹਮਣੇ ਗਾਜ਼ੀ ਦਾ ਅਲਮ ਲਾਇਆ। ਉਹਨਾਂ ਦੀਆਂ ਮਿਹਨਤਾਂ ਹਨ, ਉਹਨਾਂ ਦੀਆਂ ਕਾਵਿਸ਼ਾਂ ਹਨ, ਉਹਨਾਂ ਖਿਦਮਤ ਕੀਤੀ ਹੈ ਦੀਨ ਦੀ ਮਜ਼ਹਬ ਦੀ, ਉਹਨਾਂ ਦੇ ਦਰਜਾਤ ਬੁਲੰਦ ਹੀ ਬੁਲੰਦ। ਔਰ ਕਿਬਲਾ ਭਾਈ ਸਾਡੇ ਸਾਡੇ ਭਾਈ ਮੋਹਤਰਮ ਕਿਬਲਾ ਨਾਸਿਰ ਸਿਪਤੈਨ ਸਾਹਿਬ ਉਹਨਾਂ ਦੀ ਇਹ ਮਿਹਨਤ ਇਹ ਪੁਰਖਲੂਸ ਡਿਊਟੀ ਮੌਲਾ ਕਬੂਲ ਮਨਜ਼ੂਰ ਫਰਮਾਏ ਔਰ 12 ਅਪ੍ਰੈਲ ਨੂੰ ਮੈਂ ਹੀ ਮੌਲਾ ਦੀ ਫੂੜੀ ਵਿੱਚ ਹੈਂਦਾ ਅਤੇ ਇਹ ਤੁਹਾਨੂੰ ਮੈਂ ਸਪੀਕਰ 'ਤੇ ਦਾਵਤ ਵੀ ਦਿੰਦਾ ਪਿਆ ਅਤੇ ਤੁਹਾਨੂੰ ਇਤਲਾਹ ਹੀ ਦਿੰਦਾ ਪਿਆ। 12 ਅਪ੍ਰੈਲ ਮਿਹਰਬਾਨੀ ਕਰਕੇ ਸਾਰੇ ਆਏ ਕਰੋ, ਮੇਰੇ ਇਸ਼ਤਿਹਾਰ ਕੋਈ ਨਹੀਂ ਆਉਂਦੇ ਕਿਉਂ ਜੋ ਸਾਨੂੰ ਥੋੜ੍ਹਿਆਂ ਦੀ ਲੋੜ ਹੈ, ਢੇਰ ਦੀ ਲੋੜ ਨਹੀਂ ਅਤੇ ਉਹ ਨੀਅਤ ਵਾਲੇ ਥੋੜ੍ਹੇ ਹੋਵੇ ਨੇ ਬਸ ਸਾਥ ਉਹ ਕਾਫ਼ੀ। ਹਾਂ ਬਾ ਮਿਹਰਬਾਨੀ ਕਰਨੀ ਤੁਸੀਂ ਤਸ਼ਰੀਫ ਲਾਇਆ ਹੋਇਆ ਹੈ, ਅੱਲਾਹੁਮਾ ਇਰਹਮ ਅਲਾ ਫੁਲਾਂ ਇਬਨ ਫੁਲਾਂ ਬੇਹੱਕ ਅਲੀ ਇਬਨ ਅਬੀ ਤਾਲਿਬ। ਕਦੀ ਬਾਹਰ ਅਲੇ ਅੰਦਰ ਆ ਵਜੋ ਆ ਤਾਂ ਬੜਾ ਲੁਤਫ ਆਵਿਆ, ਮਿਹਰਬਾਨੀ ਕਰੋ ਆ ਸਾਈ ਆ ਜਾਓ ਬਾਹਰ ਠਾਠੀ ਨੇ ਇਹ ਨਹੀਂ ਆਉਂਦੇ ਭਾਈ। ਕੋਈ ਗੱਲ ਲੁਤਫ ਦੇ ਰਹੀ। ਅੱਛਾ ਬੰਦੇ ਬੜੇ ਪਰੇਸ਼ਾਨ, ਉਹ ਆਖਣ ਬਈ ਮੱਕੇ ਨਬੀ ਦੁਆ ਮੰਗਾਏ ਤਾਂ ਵਾਸਤਾ ਅਲੀ ਦਾ, ਜੇ ਮਦੀਨੇ ਮੰਗਾਏ ਤਾਂ ਵਾਸਤਾ ਅਲੀ ਦਾ। ਇੱਕ ਬੰਦਾ ਵਿੱਚ ਬੁਢੜਾ ਬੈਠਾ, ਉਸ ਆਖਿਆ ਗੱਲ ਇਹ ਬਈ ਹੁਣ ਤਕਲੀਫਾਂ ਜੋ ਸਾਨੂੰ ਆਉਂਦੀ ਤਾਂ ਵਾਸਤਾ ਅਲੀ ਦਾ ਦਿੰਦਾ, ਕਦੀ ਅਲੀ ਨੂੰ ਕੋਈ ਪਰੇਸ਼ਾਨੀ ਹੋ ਸੀ ਤਾਂ ਬਾਅਦ ਉਹ ਵੀ ਦੁਆ ਮੰਗੇ ਸੀ ਤਾਂ ਬਾਅਦ ਹੋ ਸਕਦਾ ਸ਼ਾਇਦ ਸਾਡਾ ਨਾਂ ਚੱਲ। ਹੋ ਸਕਦਾ ਹੈ ਬਸ ਸਾਡੇ ਨਾਂ ਦਾ ਵਾਸਤਾ, ਬੰਦੇ ਇੰਤਜ਼ਾਰ ਵਿੱਚ ਆਏ। ਇੱਕ ਦਿਹਾੜੇ ਮਸਜਿਦ ਨਬਵੀ ਜਨਾਬ ਅਲੀ ਦਾਖਿਲ ਹੋਏ, ਗੱਲ ਮੁੱਕ ਗਈ ਕਸੀ ਦਾ ਸ਼ੁਰੂ। ਸਲਾਮ ਕੀਤਾ ਨਬੀ ਦਾ, ਨਬੀ ਸਲਾਮ ਦਾ ਜਵਾਬ ਦਿੱਤਾ, ਸਰਕਾਰ ਫਰਮਾਇਆ ਕਿ ਮੌਲਾ ਅੱਜ ਮੇਰੇ ਹੱਕ 'ਚ ਦੁਆ ਕਰੋ। ਮੌਲਾ ਫਰਮਾਉਂਦੇ ਠੀਕ ਹੈ ਦੁਆ ਕਰਦੇ ਹਾਂ। ਉਹ ਜਿਹੜੇ ਨਾਲ ਬੰਦੇ ਬੈਠੇ ਉਹਨੂੰ ਖੁਸ਼ ਹੋਏ, ਉਹਨਾਂ ਆਖਿਆ ਬਈ ਤਿਆਰੀ ਕਰੋ ਅੱਜ ਸਾਡਾ ਵਾਰ ਹੈ, ਅੱਜ ਅਲੀ ਨੂੰ ਕੋਈ ਥੋੜ੍ਹੀ ਜਿਹੀ ਪਰੇਸ਼ਾਨੀ ਹੈ ਅਤੇ ਉਹ ਦੁਆ ਪੇ ਕਰਦੇ ਨੇ। ਹੁਣ ਨਿਆਜ਼ ਹੁਸੈਨ ਸਾਰੀ ਮਜਲਿਸ ਇੱਕ ਪਾਸੇ ਅਤੇ ਇਹ ਇੱਕ ਲਫ਼ਜ਼ ਇੱਕ ਪਾਸੇ, ਮੌਲਾ ਅੱਜ ਮੇਰੇ ਵਾਸਤੇ ਦੁਆ ਕਰੋ। ਸਰਕਾਰ ਸਾਹਮਣੇ ਬਹਾ ਲਿਆ ਹੱਥ ਦੁਆ ਦੇ ਚਾਹੇ ਕਾਇਨਾਤ ਦੇ ਨਬੀ ਅਤੇ ਫਰਮਾਉਂਦੇ ਪੈਣ, ਅੱਲਾਹੁਮਾ ਇਰਹਮ ਅਲਾ ਅਲੀ ਇਬਨ ਅਬੀ ਤਾਲਿਬ। ਮੁੜ ਸੱਜੇ ਖੱਬੇ ਵੇਖ ਕੇ ਆ ਦਿਨ ਬੇਹੱਕ ਅਲੀ ਇਬਨ ਅਬੀ ਤਾਲਿਬ। ਸਾਰੇ ਬੋਲੋ ਹਾਏ।
ہے تو سجیندے رہو آباد اور شاد رہو خالق مالک اللہ انتظار کھلے میں تو آوے تھا انہاں دا ٹیبا سلطان پور گیا ٹیبا سلطان پور آنا جا آنے پہن میں تو میں کھلا بہن مکہنے جناب بشر حجر صرف اثر تسا نہیں جن ملائکہ انسان تے پتھر اے سارے علی علی کرنے ملک زمین و بحر و بر علی علی کرے جنوں ملک بشر حجر انسان پتھر جنات ملائکہ اے سارے علی علی کر دین فلک زمین و بحر و بر آسمان زمین خشکی تے تری جڑے چپ بیٹھے ہو شاعراں دے تہاڈی چپ دی قسم ہے سمندر دی چپ چلی ہے دریا دی روانی چلی شور و تلاتم میں چلی کائنات دی ایک عظیم جا جڑی 24 گھنٹے علی علی پہ کر دی او میں اکھی نال 2 دفعہ ویکھایا تے میں چاہنا بھائی تانوں ہی دسا چھوڑاؤں جا ہے کیڑی کافیہ ذہن وچ رہے بشر حجر علی علی کرے بحر و بر سن تو وزیرا تیرا رجب حال سنا وات سر زمین بن کے دیکھ حاجیا عرب دی سر زمین دیکھ حاجیا آ مکے دے وچ خدا دا گھر علی علی ہوں ایک 2-17 کوڑیاں سنوا چھونا قصیدے آتے ہیں میٹھے تو اصا ہے لنگیاں دے شاگرد عمر جے تائیں ایک قصیدہ کوڑا نہ پڑے نہ انہوں نے آپ نے چین لائی میں سارا قصیدہ نہیں صرف 2-17 کوڑیاں سنوا اے بھائی اجازت اے نہ کرا اس دی نسل دا جو علی بھرے نہ کرا اس دی نسل دا نہ کرا اس دی نسل دا جو علی دا دم بھرے وعدہ ہے میں اس دی نسل دا ہی نوکر جیڑا علی دا حبدار خان صاحب
شاعر آدھا ہے اگر ایک کام ہور چکرے تو میں بد کچھ ہور ہی کر سکنا فردسانی جو سا اپنی عقیدت بدھائی نہ حسین پوری توجہ نہ کارا میرے بعد ہی میں آپ پڑھنا ہے میرا بھائی تقی خان مولا زندگی دراز فرمائے ملک دا بہت بڑا مصائب خان رکھ اے بھی نہ پڑھا لیکن ضروری ہے جو مجلس اختتام مصائب تے ہوئے جیڑی جہ تے کوئی او غیرت مند نہیں کھڑ سکتا انسان جس جگہ تے سین میری سوئی پندرہ وار ادا نے دین سمجھ آئی ہو بندہ روے مضمون ایسا نہیں جڑا تساں نہ سنے ہوئے جڑا تساں نہ جان دے ہو لیکن اے غریباں دی کہانی دہرامنی پوندی جی میں قرآن پرانا نہیں ہوندا اے ذکر ہی پرانا نہیں ہوندا شاعر بڑا سونا مسئلہ پڑھ گئے حلب دا میں بھی ایک رستے دی تھوڑا جہا دکھ سنوینا ایک بستی کوفے دے باہروں اتھو قافلہ گزرے محمد و آل محمد ان چاکھاں جو اکبر دی جانج گزری جنہ ہائے کی تھی کائنات دی پہلی جانج جس جانج نال مر چھوڑے مستورہ ڈھے کیا بات کیا بات اجائیں کئی بندے امیر بن کے بیٹھے سنندن ایک ضعیف ہے جڑی زارو قطار ودی روندی سپاہیاں تو پوچھ دی جو اس قافلے چ کوئی حکیم ہی ہے انہاں کہا ہاں حکیم ہے نیاز حسین بھائی سچ ہے حکیم ہے جی میں فضائل سن دے ہو نا انہیں مصائب دی بھی معرفت پیدا کرو فضائل تو سونا سنے مصائب دا بھی منزل ودھنی چاہی دی اور عرفان مصائب دا بھی زیادہ ہونا چاہیے جو مصائب جڑا ہے جناب سجاد اپنی ساری زندگی خوشی گھٹ کیتی ہے رونا رہے اے میں نوجواناں نوں گل کیتی تو سب بزرگاں نوں نہیں کیتی ہے جڑے نوجوان نے انہاں نوں میں کیتی جو مصائب دا ہی عرفان پیدا کرو معرفت پیدا کرو چلا جیندے رہو آ دن سارے قافلے چ حکیم ہے ضعیف آدھی کتھے اشارہ کر کے آ دن وہ سامنے بیٹھے
ਉਹ ਜਿਹੜਾ ਹਕੀਮ ਧੁੱਪ 'ਤੇ ਬੈਠਾ, ਇਹ ਹਕੀਮ ਆਈਏ ਤੁਹਾਡੇ ਚੌਥੇ ਇਮਾਮ ਦੇ ਕੋਲ, ਆਦੀ ਤੁਸਾਂ ਹਕੀਮ ਹੋ। ਮੇਰਾ ਇਮਾਮ ਫਰਮਾਉਂਦੇ ਦੁਨੀਆ ਤਾਂ ਆਹਦੀ, ਮੇਰੇ ਪੁੱਤਰ ਦਾ ਦਵਾ ਕਰ ਸੋ, ਮੈਂ ਬਹੁ ਇਲਾਜ ਕੀਤੇ ਨੇ, ਮੇਰੇ ਪੁੱਤਰ ਨੂੰ ਸਿਹਤ ਨਹੀਂ ਪਈ ਮਿਲਦੀ। ਮੇਰਾ ਇਮਾਮ ਫਰਮਾਉਂਦੇ ਦਵਾ ਨਾਲ ਨਹੀਂ, ਦੁਆ ਨਾਲ। ਅਤੇ ਦਵਾ ਨਾਲ ਕਿਉਂ ਨਹੀਂ? ਮੇਰਾ ਇਮਾਮ ਫਰਮਾਉਂਦੇ ਸ਼ਾਮ ਗਰੀਬਾਂ ਸਾਨੂੰ ਇਤਨੀ ਲੁੱਟ ਪਈ, ਸਾਰਾ ਸਾਰਾ ਸਮਾਨ ਲੁੱਟੀ ਗਏ, ਹੁਣ ਦੁਆ ਮੰਗਦਾ ਰਹਿੰਦਾ। ਅੱਛਾ ਬਿਸਮਿਲਾ, ਤੁਸਾਂ ਮੇਰੇ ਪੁੱਤਰ ਦੇ ਹੱਕ 'ਚ ਦੁਆ 'ਚ ਮੰਗੋ, ਹੋ ਸਕਦਾ ਤੁਹਾਡੀ ਦੁਆ ਨਾਲ ਮੇਰਾ ਪੁੱਤਰ ਸਿਹਤਯਾਬ ਹੋ ਜਾਵੇ। ਮੇਰਾ ਇਮਾਮ ਦਰਵਾਜ਼ ਗੱਲ ਮੁੱਕ ਗਈ, ਮੈਂ ਮਿੰਬਰ ਭਾਈ ਦੇ ਹਵਾਲੇ ਪਿਆ ਕਰਨਾ। ਜਿੱਦਾਂ ਜ਼ਈਫਾ ਦੇ ਘਰ ਦਾ ਦਰਵਾਜ਼ਾ ਕਰੀਬ ਆਏ, ਮੇਰਾ ਇਮਾਮ ਕੰਡ ਕਰ ਗਿਆ। ਆਦੀ ਕੰਡ ਕਿਉਂ ਕੀਤੀ? ਮੇਰਾ ਇਮਾਮ ਫਰਮਾਇੰਦਾ ਪਰਦਾ ਬਹੁ ਪਿਆਰ, ਕੋਈ ਤਾਂ ਬੈਠੋ ਸੀ ਸਮਝਣ ਵਾਲੇ, ਪਰਦਾ ਪਰਦਾ ਬਹੁ ਪਿਆਰ ਹੈ। ਆਦੀ ਤੈਂ ਪਰਦੇ ਦਾ ਆਖ ਹੈ, ਮੇਰੇ ਦਿਲ 'ਚ ਤੇਰੀ ਹੋਰ ਕਦਰ ਵੱਧ ਗਈ। ਮੇਰੇ ਮੁਰਸ਼ਿਦ ਮਦੀਨੇ ਵਾਲੇ ਮੈਨੂੰ ਪਰਦੇ ਦਾ ਬਹੁ ਮਹੱਤ ਹੈ। ਅੰਦਰ ਆਈਏ ਵੱਤ ਰੋਂਦੀ ਵਾਪਿਸ ਵਾਲੀ ਕਹਿੰਦੀ, ਉਹ ਜਿਹੜਾ ਮੇਰਾ ਪੁੱਤਰ ਬਿਮਾਰ ਆਈ, ਉਹ ਅੱਲਾ ਨੂੰ ਪਿਆਰ ਹੋ ਗਿਆ, ਹੁਣ ਪਰਦਿਆਂ ਦੀ ਕੋਈ ਲੋੜ ਨਹੀਂ। ਮੇਰਾ ਇਮਾਮ ਫਰਮਾਉਂਦੇ ਪੁੱਤਰ ਤੁਰ ਗਏ। ਜੀ ਹਾਂ, ਪੁੱਤਰ ਦੁਨੀਆ 'ਚ ਤੁਰ ਗਿਆ। ਮੇਰਾ ਇਮਾਮ ਫਰਮਾਉਂਦੇ ਰੋ ਨਹੀਂ, ਪਰੇਸ਼ਾਨ ਨਾ ਹੋ, ਲੱਗੀ ਵਾਂਝੋ ਉਸ ਕਾਫਲੇ ਦੇਖੋ। ਉਹ ਜਿਹੜਾ ਕਾਫਲਾ ਧੁੱਪ 'ਤੇ ਬੈਠ, ਉਸ ਕਾਫਲੇ ਦੀ ਸਲਾਹ ਲਈ ਮੇਰੀ ਫੂਫੀ, ਸ਼ਾਬਾਸ਼ ਹਾਇ ਕਰ। ਅਗਰ ਮੇਰੀ ਫੁੱਫੀ ਤੇਰੇ ਮੋਏ ਪੁੱਤਰ ਦੇ ਹੱਕ 'ਚ ਦੁਆ 'ਚ ਮੰਗੇ, ਯਕੀਨਨ ਤੇਰਾ ਪੁੱਤਰ ਜ਼ਿੰਦਾ ਹੋ ਜਾ। ਇੰਨੇ ਤਲੀਆਂ ਟੇਕ ਕੇ ਉੱਠੀ, ਆਦਿ ਇਨਸ਼ਾਅੱਲਾ ਤੇਰੀ ਗੱਲ ਸੱਚ ਹੋਵੇ। ਪਰ ਇਹ ਕੰਮ ਤਾਂ ਮਦੀਨੇ ਵਾਲੇ ਕਰਦੇ ਨੇ, ਇਹ ਕੰਮ ਤਾਂ ਮੇਰੇ ਮੁਰਸ਼ਿਦ ਕਰਦੇ ਨੇ। ਦੌੜ ਕੇ ਉਸ ਜਾ ਤੇ ਆਈਏ ਖਾਨ ਸਾਹਿਬ, ਭਾਈ ਜਾਨ, ਜੇ ਚਵੇਠ ਪਰਦਾਦਾਰ ਹੀ ਕੇ ਰੱਸੀ 'ਚ ਕਹਿਦਾ, ਕਦਮਾਂ 'ਤੇ ਹੱਥ ਲਾ ਕੇ ਆਦੀ ਸਾਦਤ ਖਾਨ ਮੌਲਾ ਦਾ ਅਜ਼ਾਦਾਰ ਹੈ, ਇਹ ਸਰ ਚਵੇ ਹੱਥ ਜੋੜ ਕੇ ਆਦੀ ਬੀਬੀ, ਮੈਨੂੰ ਕੈਦੀ ਦੱਸੇ ਜੋ ਤੁਹਾਡੀ ਦੁਆ ਨਾਲ ਮੁਰਦੇ ਜ਼ਿੰਦਾ ਹੁੰਦੇ। ਮੇਰਾ ਇੱਕ ਪੁੱਤਰ ਆਈ 18 ਸਾਲਾਂ ਦਾ, ਮਦੀਨੇ ਵਾਲੇ ਸੈਦਾਂ ਦੀ ਦੁਆ ਦਾ 18 ਸਾਲਾਂ ਦਾ ਨਾਮ ਹੈ, ਮੇਰੀ ਸੈਣ ਰਸਮੀਆਂ ਤੋਂ ਮੱਥਾ ਚਾਹੇ ਰੋ ਕੇ ਆਦੀ, ਜੇ ਥੱਕ ਨਹੀਂ ਪਈ ਤਾਂ ਇੱਕ ਵਾਰੀ ਵੱਧ ਦੱਸਾ, ਕਿੰਨੇ ਸਾਲਾਂ ਦਾ? 18 ਸਾਲਾਂ ਦਾ। ਸ਼ਾਬਾਸ਼ ਜਿੰਦੇ ਰਹੋ। ਆਦੀ ਜ਼ਈਫਾ, ਦੁਆ ਤਾਂ ਮੈਂ ਮੰਗਦੀ ਹਾਂ, ਲੇਕਿਨ ਤੂੰ ਵੀ ਮਸਤੂਰ ਹੈ, ਜ਼ਰਾ ਸੋਚ, ਦੁਆ ਕੋਈ ਮਸਤੂਰ ਮੰਗੇ, ਦੋ ਗੱਲਾਂ ਜ਼ਰੂਰੀ ਹਨ। ਇੱਕ ਤਾਂ ਉਹਦੇ ਸਰ 'ਤੇ ਚਾਦਰ ਹੋਵੇ, ਦੁਆ ਉਹਦੇ ਹੱਥ ਆਜ਼ਾਦ ਹੋਵੇ। ਇਹ ਵੇਖ ਮੇਰੀਆਂ ਦੋਵੇਂ ਮਜਬੂਰੀਆਂ, ਨਾ ਮੇਰੇ ਸਰ 'ਤੇ ਚਾਦਰ ਹੈ, ਨਾ ਮੇਰੇ ਹੱਥ ਆਜ਼ਾਦ ਹੈ। ਤੈਂ ਆਖੇ ਦੁਆ ਤਾਂ ਮੈਂ ਦੁਆ ਮੰਗਦੀ ਹਾਂ, ਹੁਣ ਦੁਆ ਦੇ ਲਫ਼ਜ਼ ਸੁਣਵਾਵਾਂ ਜੋ ਬੀਬੀ ਰੁੱਝੇ ਹੋਏ ਹੱਥਾਂ ਨਾਲ ਦੁਆ ਕਿਵੇਂ ਮੰਗੀ। ਆਸਮਾਨ ਦਾ ਮੂੰਹ ਕੀਤਾ ਇਸ ਹਕਲ ਮਾਰ ਕੇ ਆਦੀ ਮਾਲੇ ਗੱਲਾਂ ਮਰੇ ਉਹਨਾਂ ਮੁਹੰਮਦ ਜੁੜ ਗਏ, ਮੈਂ ਨਹੀਂ ਆਖਿਆ ਜੀਵਾ ਥੱਕੇ ਜੋ ਬੈਠੋ, ਮੇਰਾ ਅਕਬਰ ਜੁੜ ਗਿਆ, ਮੈਂ ਨਹੀਂ ਆਖਿਆ ਜੀਵਾ, ਮੇਰੇ ਮਾਣ ਮੁੱਕ ਗਏ, ਮੈਂ ਨਹੀਂ ਆਖਿਆ ਜੀਵਾ, ਮੇਰਾ 13 ਦਰਬਾਂ ਨਾਲ ਮਾਰਿਆ ਗਿਆ, ਮੈਂ ਨਹੀਂ ਆਖਿਆ ਜੀਵਾ, ਉਹ ਮੇਰੇ ਆਪਣੇ ਆਏਗੇ ਗਾਇਰੇ, ਮਰੀ ਕੈਦ ਵਾਸਤੇ ਮਾਈ ਦਾ ਬੱਚਾ ਜ਼ਿੰਦਾ ਕਰ, ਅਜਾ ਦੁਆ ਦੇ ਲਬਲ ਨਾਹੇ ਮੁਕੇ ਜੋ ਬੱਚਾ ਜ਼ਮੀਨ ਤੂਠਿਆ, ਮਾਦੀ ਵਾਂ ਬੀਬੀ ਦਾ ਸ਼ੁਕਰੀਆ ਅਦਾ ਕਰ, ਮਾਤਮ ਕਰਕੇ ਆਦੇ ਅੰਮਾ ਦੁਆ ਮੰਗ, ਸ਼ਾਲਾ ਮੈਨੂੰ ਵਾ ਤੂੰ ਮੌਤ ਆ ਬਣੇ, ਆਦੀ ਮਰਨ ਦੀ ਦੁਆ ਕਿਉਂ ਮੰਗਦਾ ਹੈ, ਰੋ ਕੇ ਆਦੇ ਉਹਦੇ ਮੱਥੇ ਕਿਵੇਂ ਲੱਗਾ, ਜਿਹਦੇ ਕੋਲ ਕੁਰਾਨ ਪੜ੍ਹਦੀ ਰਹੀ, ਮਾਤਮ ਕਰਕੇ ਆਦੀ ਅੱਲਾ ਮਾਨ, ਮੈਂ ਤਾਂ ਕੁਰਾਨ ਅਲੀ ਦੀ ਧੀ ਤੂੰ ਪੜਿਆ ਹੈ, ਬੱਚਾ ਦੇ ਸੁਜਾਣੀ ਅਲੀ ਦੀ ਵੱਡੀ ਧੀ, ਮਾਤਮ ਕਰਕੇ ਆਦੀ ਤੇ ਗਾਜ਼ੀ ਕਹਿੰਦੇ, ਬੀਬੀ ਆਦੀ ਕਿਵੇਂ ਦੱਸਾਂ ਮੈਂ ਮੁੱਕ ਗਏ।